अस्सलाम वालेकुम जनाब। अज इतवार का दिन सो के बोर हो गए हैं तो हम सोचा कि माइक ENC प्लस मेरे को कैमरा है RP कैनन का ये माइक चेक करना कि कैसी यदि साउंड है वाला माइक का टेस्ट करने। तो इसलिए मैं रिकॉर्डिंग कर रहा गूगल पिक्सल 7 Pro था और वो माइक भी लाया, वो भी मैं तुहानू बाद च दिखाना कि माइक लाया। तो अज ना ये टेस्ट करने है जी कैनन का मिररलैस RP। यह जनाब है मेरी पूरी किट। माइक चेक करके ना इस तो अगली आवाज़ जी होएगी वो तुहानू उस माइक के नाल आएगी। और मैं माइक लैके चलिया बाहर और ये करने रिकॉर्डिंग और फिर तुहानू कराने चेक करने जी। पहले कैमरे की सैटिंग, उस तो बाद रख चलने बाहर और आवाज़ चेक करने। चलो बहरहाल और चल के चलो जी देखने। बाहर गड्डी धो रहा सी रमज़ान, वो चेक करने गड्डी धो ली उन्हें। उस तो बाद फिर कोई होर काम। हाँ गड्डी धो के पॉलिश करके चला गया। इसलिए मैं मैनुअल तो कर रहा इस वास्ते ना किधर रिजल्ट थोड़ा बहुत अगे पिछे हो जाता, क्योंकि यदि नाल सैटिंग करनी पैंती है। तो मैं इनू कर लेना 6.3 ते और 24 mm 6.3 रिजल्ट। इस एतवार तो खाली मैं धुलाई है अपना गड्डी। पकड़ा ये मेरा ख्याल ISO जी ऑटो तो करनी पैनी। हूँ जनाब मैं ISO ऑटो तो कर ली। हूँ पहले बिल्कुल ही डार्क हो गया सी, हूँ सही नज़र आ रहा है। बाकी मैनुअल है यदा स्पीड 60 FLEO 6.3। यार अमरूद तो काफ़ी पक्के हुए हैं ये अज तरवाने। ये अमरूद बड़े ही मिठे। जनाब बतखा वगैरह तो इसलिए बंद ने, तो शोर का किमें पता लगेगा। चलो वापस ही चलने हैं। देखो है जनाब साडा कलियां निकलने लग पई ने, मौसम बहार की आमद शुरू हो गई। सिर्फ ना माइक चेक कर रहे हैं इस वक्त और RP का नाल रिजल्ट भी चेक हो जाएगा। ये है भी बड़े मिठे अमरूद ये सारे इन्हां दे कीड़े भी कोई नहीं, कच्चे भी बहुत मिठे। हाँ नस्ली अमरूद जी सर। सवेरे तोड़ दें यार, कहते शुगर वास्ते बड़े ज़बरदस्त होंगे। जी सर सवेरे तोड़ दें। हुण अंडे हैं मुर्गियों के। किन्ने अंडे आज निकले? आज 7 अंडे निकले सर। अच्छा ठीक। तो बतखां दे किन्ने अंडे दिते? बतख सर जी 4 अंडे दी। 4 अंडे? जी सर 4। उन्होंने दे बच्चे कटाओगे हुण? जी सर बच्चे कटाओगे। नहीं एक बतख ने दिते, दोनों ने? एक ने दिते सर। अच्छा बच्चों की मौसम में आ गई। हाँ चलो
ਇਹ ਕੱਲੀਆਂ ਇਹ ਜਿਹੜੇ ਇਹ ਮਾਲਟੇ ਦੀ ਕਿ ਕਿਸ ਚੀਜ਼ ਦਾ ਦਰਖਤ ਹੈ ਇਹ ਵਾਲਾ? ਇਹ ਸਰ ਮਿੱਠੇ ਦਾ ਦਰਖਤ ਹੈ ਅੱਛਾ ਮਿੱਠੇ ਦੀਆਂ ਤੇ ਕੱਲੀਆਂ। ਮਾਸ਼ਾਅੱਲਾ ਸਹੀ ਫਲ ਚੁੱਕਿਆ। ਹਾਂ ਗਰਾਈ ਫਰੂਟ ਦੇ ਵੀ ਫਲ ਚੁੱਕਿਆ। ਕਿਨੇ? ਉਹ ਸਰ ਗਰਾਈ ਫਰੂਟ ਦੇ ਪੌਦੇ ਨੇ। ਅੱਛਾ ਗਰੇ ਫਰੂਟ ਉਹ ਤਾਂ ਕਾਫੀ ਲੱਗਦਾ ਪੈ ਹਾਂ ਪਹਿਲੇ ਵੀ ਬੜਾ ਲੱਗਦਾ। ਉਹ ਇੰਨਾ ਖਾਂਦੇ ਨਹੀਂ ਜਿੰਨਾ ਇਹ ਮਿੱਠੇ ਦਾ ਨਾ ਫਾਇਦਾ। ਜੀ ਸਰ। ਤੇ ਅਮਰੂਦ ਵੀ ਕਾਫੀ ਨੇ ਇਸ ਜੀ ਅਮਰੂਦ ਫਲਾਂ ਵੀ ਕਾਫੀ ਹੈ ਮਾਸ਼ਾਅੱਲਾ। ਹੈ ਕਾਫੀ ਫਲ ਹੈ ਅਮਰੂਦ। ਹਾਂ ਚਲੋ ਠੀਕ ਹੈ ਫਿਰ। ਠੀਕ। ਤੇ ਜਨਾਬ ਇਹ ਆਵਾਜ਼ ਸੀ ਨਵੇਂ ਵਾਲੇ ਮਾਈਕ ਦੀ। ਇਹ ਯਾਰ ਨਵਾਂ ਮਾਈਕ ਚੈੱਕ ਕਰ ਰਿਹਾ ਸੀ ਕਿ ਇਹਦੇ ਨਾਲ ਕਿਹੋ ਜਿਹਾ ਰਿਜ਼ਲਟ ਆਉਂਦਾ। ਚਲੋ ਹੁਣ ਨਾਲ ਕੈਮਰਾ ਵੀ ਚੈੱਕ ਹੋ ਗਿਆ, ਕੈਮਰੇ ਦੇ ਨਾਲ ਮੈਚ ਕਰਦੀ ਆਵਾਜ਼ ਕਿ ਨਹੀਂ। ਵੈਸੇ ਤਾਂ ਕੈਮਰੇ ਦੀ ਆਪਣੀ ਵੀ ਆਵਾਜ਼ ਬੜੀ ਅੱਛੀ, ਲੇਕਿਨ ਜਦੋਂ ਫੋਕਸ ਅੱਗੇ ਪਿੱਛੇ ਕਰਨੇ ਆ ਨਾ ਤੇ ਉਹ ਫਿਰ ਖ਼ਰਾਬ ਹੋ ਜਾਂਦਾ। ਹੁਣ ਗੱਡੀ ਨੂੰ ਖੜੀ ਕਰਨੇ ਅੰਦਰ, ਇਹਨੂੰ ਪਾਲਿਸ਼ ਵਗੈਰਾ ਕਰਾਈ ਹੈ, ਧੁੱਪ ਛੁੱਪ ਲਵਾਈ ਹੈ। ਇਹ ਮੇਰੀ ਬਹੁਤ ਪੁਰਾਣੀ ਗੱਡੀ ਹੈ, ਇਹਨੂੰ ਡੈਂਟਿੰਗ ਪੈਂਟਿੰਗ ਕਰਵਾਇਆ ਹੁਣ। ਤੇ ਚਲੋ ਹੁਣ ਚੱਲ ਕੇ ਤੈਨੂੰ ਚੈੱਕ ਕਰੀਏ। ਇਹ ਜਨਾਬ ਲੱਗਾ ਹੋਇਆ ਪਪੀਤਾ। फुल ऐतकी काफ़ी घट लगे ने। पिछले साल तो काफ़ी लाए थे, इस दफ़ा ना पता नहीं क्यों घट लाए ने। और इन्होंने पौधों का ये बड़े प्यारे पौधे ने कैटरिक के। क्या भी है साढ़े घर कैटरिक बहुत ज़्यादा। मैं भी उत्ते भी क्या है बाकी ये जो धुप च फुल लगे ने इन्होंने तो चेक करना रिजल्ट तो सही समझ आएगी। है रिजल्ट कलर वगैरह कैनन दे ਇਹਦੇ बड़ा सही अंदाज़ा हो जाएगा कि कलर कैनन दे किस तरह के ने। और सामने लगे ने काफ़ी 2-3 कलर वाइट भी है भी ये देखने कैसे ने। और तुम इधर देख सकते हो फोकस किस तरह एक सैकंड शिफ्ट करता है कि लोग इतना ज़्यादातर दूसरे मॉडलों को ज़्यादा पसंद करते हैं, लेकिन मैंने ज़्यादा कैनन नहीं पसंद है। पहले 60 Mark II सी, हुण 1080p मैं शूट कर रहा। तो अगली जी है ना वो मैं करना 4K जनाब। तुम देख सकते 4K ना इन्ना क्रॉप हो गया। पहले 1080p थोड़ा दूर सी, हुण इन्हें थोड़ा क्रॉप कर दिता। हुण इहदा फोकस देखने कि कितनी देर शिफ्ट करता। ये फोकस ही थोड़ी जी हंटिंग करता। यह रिजल्ट है। यह 4K तो तेन काफ़ी इन्नी देर लाता जी। एफ 4K का मसला है। बाकी 1080p दी फोकस वगैरह किसी किस्म का कोई मसला नहीं, थोड़ा जहा इनू मसला आता है। अच्छा मैं ना कर रहा बहुत ज़्यादा जूम करके हुण देखने। थोड़ा जहा F1 इत्थे ठीक है। यह मैं सैटिंग चेंज की है F9 ते। इत्थे बहुत ज़्यादा अगर जूम करोगे ना फिर फोकस का थोड़ा जहा मसला होता है। इसलिए मैं कर रहा 50 mm ते। पहले 105 ते 50 mm ते। यह देखो जी 50 mm ते कोई इन्नी ज़्यादा हंटिंग नहीं करता। मतलब जो तुसी ज़्यादा कोई एडा मसला नहीं है। बस जी 4K दे विच भी सिर्फ और सिर्फ तुम जो 105 ते लैके जाओगे ना जूम करोगे फिर मसला आएगा। इस तरह कोई मसला नहीं है। तो यह जी 4K का रिजल्ट
50 mm ਤੇ, ਔਰ ਜਦੋਂ ਤੁਸੀਂ ਇਹਨੂੰ 24 ਤੇ ਕਰ ਲਓਗੇ ਤਾਂ ਫਿਰ ਬਿਲਕੁਲ ਹੀ ਕਿਸੇ ਕਿਸਮ ਦਾ ਕੋਈ ਮਸਲਾ 4K 'ਚ ਨਹੀਂ ਦਿੰਦਾ। ਇਹ ਦੇਖੋ ਜੀ, ਫੋਰ ਕੇ ਤਾਂ ਇਸ ਲਈ ਹੈ ਨਾ, ਸਾਇਆ ਬਿਲਕੁਲ ਸਾਏ ਦੇ ਵਿੱਚ ਨੇ ਇਹ ਸਾਰੇ ਫੁੱਲ, ਕਿਉਂਕਿ ਸੂਰਜ ਕਿਸੇ ਸਾਈਡ ਤੇ ਚਲਾ ਗਿਆ। ਇੱਧਰੋਂ ਇਹ ਬਿਲਡਿੰਗ ਦਾ ਸਾਇਆ, ਉਧਰੋਂ ਦੀਵਾਰ ਦਾ, ਤੇ ਬਿਲਕੁਲ ਸਾਏ 'ਚ ਨੇ ਸਾਰੇ ਫੁੱਲ। ਇਹ ਜਨਾਬ ਹੋ ਗਿਆ ਜੀ 4K। ਅਗਰ ਇਹਨੂੰ ਜ਼ੂਮ ਕਰਾਂਗੇ ਨਾ ਤਾਂ ਫਿਰ ਥੋੜ੍ਹਾ ਜਿਹਾ ਫੋਕਸ ਹੰਟਿੰਗ ਕਰਦਾ, ਵਰਨਾ 24 mm ਤੇ ਜਾਂ 50 mm ਤੇ ਨਹੀਂ ਹੁੰਦਾ। ਇਸ ਲਈ ਹੋ ਗਿਆ ਜੀ 70 mm। 70 mm ਤੇ ਜਾਣ ਵਾਸਤੇ ਇਹ ਹੁਣ ਜਾ ਕੇ ਨਹੀਂ ਕੀਤਾ, ਥੋੜ੍ਹੀ ਦੇਰ ਲਾਉਂਦਾ ਫੋਕਸ ਕਰਨ ਲੱਗਿਆ। 50 mm ਤੱਕ ਠੀਕ ਹੈਗਾ, ਬਾਕੀ ਵੀ ਕਰ ਲੈਂਦਾ ਲੇਕਿਨ ਥੋੜ੍ਹਾ ਜਿਹਾ ਲੇਟ ਕਰਦਾ। ਇਹ ਹੁਣ ਮੈਂ ਚਲਾ ਗਿਆ 100 ਪੁਆਇੰਟ 'ਤੇ, ਇਹ ਤੁਸੀਂ ਦੇਖ ਸਕਦੇ ਹੋ ਇੰਨੀ ਕੁ ਦੇਰ ਲਾਇਆ 105 ਤੇ। ਔਰ ਇਸੇ ਤਰ੍ਹਾਂ ਹੀ ਅਗਰ ਮੈਂ ਇਹਨੂੰ ਇੱਥੇ ਲੈ ਜਾਣਾ ਤਾਂ ਇੱਥੇ ਕਿਸੇ ਕਿਸਮ ਦਾ ਵੀ ਕੋਈ ਮਸਲਾ ਹੀ ਨਹੀਂ ਆਏਗਾ। ਸਮਝ ਆ ਗਈ? ਕਿਉਂਕਿ ਇਹਦੀ ਕੀਮਤ ਵੀ ਤਾਂ ਅਗਰ ਤੁਸੀਂ ਦੇਖੋ ਨਾ, ਕਿ ਅਗਰ ਤੁਸੀਂ ਦੂਸਰਾ ਕੋਈ ਲੈਂਦੇ ਹੋ ਕੈਮਰਾ, ਉਹ ਇਹਦੇ ਨਾਲੋਂ ਤਕਰੀਬਨ ਕੋਈ 1.5 ਲੱਖ ਰੁਪਏ ਹੋਰ ਪਾਉਣਾ ਪੈਂਦਾ, ਅਤੇ 1.5 ਲੱਖ 'ਚ ਇੰਨਾ ਮਸਲਾ ਤਾਂ ਕੋਈ ਨਹੀਂ। ਇਹ ਦੇਖ ਲਓ, ਇਹ ਹੁਣ 4K ਦੇ ਉੱਤੇ ਇਹ ਜੀ 9f9 ਸਪੀਡ 60, ਔਰ ਇਹਦੀ ਫੋਕਸ ਦੀ ਸਪੀਡ ਹੈ, ਔਰ ਜਿੱਥੇ ਜ਼ਿਆਦਾ ਲਾਈਟ ਹੋਏਗੀ ਉੱਥੇ ਜਲਦੀ ਕਰੇਗਾ। ਇਹ ਹੁਣ ਮੈਂ ਉਹਨੂੰ ਵਾਪਸ ਲੈ ਕੇ ਆਉਣਾ 50 mm ਤੇ, ਇਹ 50 mm ਤੇ ਆ ਗਿਆ। 50 mm ਤੇ ਇੰਨਾ ਇਹਨੂੰ ਮਸਲਾ ਨਹੀਂ ਹੁੰਦਾ। 105 ਤਾਂ ਸਿਰਫ ਫੋਕਸਿੰਗ ਦਾ ਮਸਲਾ ਹੈ, ਫੋਕਸ ਦਾ ਮਸਲਾ, ਬਾਕੀ ਹੋਰ ਇੰਨਾ ਨਹੀਂ ਹੈਗਾ ਕਿ ਜੀ ਤੁਸੀਂ ਇਹਨੂੰ ਸਮਝੋ ਕਿ 4K ਦੇ ਵਿੱਚ ਥੋੜ੍ਹੀ ਜਿਹੀ ਤੁਹਾਨੂੰ ਟ੍ਰੇਨਿੰਗ ਲੈਣੀ ਪਏਗੀ ਅਤੇ ਔਰ ਬਿਹਤਰੀਨ ਤੁਸੀਂ ਰਿਕਾਰਡਿੰਗ ਕਰ ਸਕਦੇ ਹੋ ਇਹਦੇ ਨਾਲ। ਇਹ ਦੇਖੋ ਜੀ, ਔਰ ਇਹਦਾ ਤੁਸੀਂ ਦੇਖੋ ਬਲੈਕ, ਪ੍ਰੋਪਰ ਬਲੈਕ ਹੈ। ਇਹ ਹੁਣ ਆ ਗਿਆ ਜੀ 24 mm ਤੇ। 24 mm ਤੇ ਬਿਲਕੁਲ ਕਿਸੇ ਕਿਸਮ ਦਾ ਵੀ ਕੋਈ ਮਸਲਾ ਨਹੀਂ ਹੈ। ਇਹਨੂੰ ਮੈਂ ਵੈਲਿਊ ਇਹਦੀ ਕਰਨ ਲੱਗਾ ਇਸ ਲਈ 4.5। ਇਹ 4.5 ਦੇ ਉੱਤੇ ਅਸਲ ਸੈਟਿੰਗ ਹੈ ਜਨਾਬ 64.5, ਅਤੇ ਜਿਹੜਾ ਸਾਡਾ ISO ਹੈ ਉਹ ਹੈ ਆਟੋ 'ਤੇ। ਇਹਨੂੰ ਮੈਂ 100 'ਤੇ ਕਰਕੇ ਦੇਖਣਾ ਕੀ ਆਉਂਦਾ। ਇਹ ਹੁਣ 100 ਦੇ ਉੱਤੇ ਹੈਗਾ। ਹੁਣ ਆਟੋ ਜਿਹੜਾ ISO ਫਿਕਸ ਹੈ 100 'ਤੇ। ਪਹਿਲੇ ਆਟੋ ਤੁਸੀਂ ਨਾਲ ਥੋੜ੍ਹਾ ਜਿਹਾ ਤੇਜ਼ ਕਰ ਲੈਂਦਾ ਸੀ। ਅਤੇ ਇਹ ਹੈਗਾ ਜਨਾਬ ਇਹਦਾ 4K ਦਾ ਰਿਜ਼ਲਟ। ਇਹ 105 ਦੇ ਉੱਤੇ ਆ ਕੇ ਨਾ ਸਮਝ ਲਓ ਕਿ 3 ਸੈਕਿੰਡ ਲੇਟ ਕਰਦਾ। ਇਹਦੀ ਸੈਟਿੰਗ ਦੇ ਵਿੱਚੋਂ ਵੀ ਚੇਂਜ ਹੋ ਜਾਂਦੀ, ਸਪੀਡ ਜ਼ਿਆਦਾ ਤੇਜ਼ ਹੋ ਜਾਂਦੀ ਹੈ, ਲੇਕਿਨ ਫਿਰ ਵਾਰ ਨਾ ਉਹਦੇ ਨਾਲ ਫੋਕਸ ਸ਼ਿਫਟ ਕਰਦਾ ਰਹਿੰਦਾ। ਫਿਰ ਇਹ ਦੇਖੋ ਨਾ, ਇਹ ISO 100 ਹੈ, 6.3 F ਵੈਲਿਊ, ਸਪੀਡ ਦੀ 60 ਫਰੇਮ ਪਰ ਸੈਕਿੰਡ, ਔਰ ਫੋਕਸ ਤੁਸੀਂ ਦੇਖ ਸਕਦੇ ਹੋ। ਯਾਰ ਮੇਰੀ ਮੰਨੋ ਨਾ, ਤੁਸੀਂ ਇਹੋ ਹੀ ਲਵੋ। RP ਇੱਕ ਤਾਂ ਬਹੁਤ ਸਸਤਾ, ਤਕਰੀਬਨ ਹਾਫ ਪ੍ਰਾਈਸ ਹੈ ਇਹਦੀ, ਔਰ ਐਡਾ ਵੱਡਾ ਮਸਲਾ ਵੀ ਕੋਈ ਨਹੀਂ। ਇਹ ਮੈਂ 70 ਤੇ, ਇਹ ਹੁਣ 50 mm ਤੇ। ਇਹ 50 mm ਤੇ ਦੇਖ ਲਓ ਤੁਸੀਂ, 50 mm ਤੇ ਐਡਾ ਕੋਈ ਮਸਲਾ ਨਹੀਂ, ਤੇ 24 ਤੇ ਬਿਲਕੁਲ ਹੀ ਕੋਈ ਮਸਲਾ ਨਹੀਂ ਕਰੇਗਾ। ISO 100 ਤੋਂ ਮੈਂ ਵਾਪਸ 125, ਔਰ ਇਹ ਆਟੋ 'ਤੇ ਆ ਗਈ। ਇਹ ਸੀ ਜਨਾਬ ਇਹਦੀ 4K ਦੀ ਰਿਕਾਰਡਿੰਗ। ਤੁਸੀਂ ਯਾਰ ਲੈ ਸਕਦੇ ਹੋ, ਪੈਸੇ ਬਚਾ ਸਕਦੇ ਹੋ।
ਕਿਉਂਕਿ ਇਹਦੇ ਬਾਕੀ ਜਿਹੜੇ ਮਾਡਲ ਨੇ ਆਰ ਵਗੈਰਾ ਬਹੁਤ ਮਹਿੰਗੇ ਨੇ। ਇਹ ਸਭ ਤੋਂ ਸਸਤਾ ਹੈ, 2,10,000 ਦੀ ਬਾਡੀ ਹੈ, ਬਿਲਕੁਲ 0 ਮੀਟਰ। ਸੈਕਿੰਡ ਹੈਂਡ ਤੁਹਾਨੂੰ ਲੱਖ ਸਵਾ ਲੱਖ ਦੀ ਵੀ ਮਿਲ ਜਾਂਦੀ ਹੈ। ਇਹ ਜਨਾਬ ਇਸ ਲੇਗਾ 55 mm ਤੇ। ਇਹ ਹੁਣ ਆ ਗਿਆ 85 ਤੇ। ਇਹਦਾ ਕਿਟ ਲੈਂਸ ਦੇ ਨਾਲ ਹੋ ਰਿਹਾ। ਇਹ ਜਦੋਂ ਤੁਸੀਂ ਇਹਨੂੰ 50 mm ਤੇ ਲੈ ਜਾਂਦੇ ਹੋ ਨਾ, ਜਾਂ ਉਸ ਤੋਂ ਪਿੱਛੇ ਲੈ ਜਾਂਦੇ 24 ਤੇ, ਫਿਰ ਫੋਕਸ ਦਾ ਬਿਲਕੁਲ ਕੋਈ ਮਸਲਾ ਹੀ ਨਹੀਂ ਹੈਗਾ। ਤੇ ਚਲੋ ਸਰ, ਅੱਜ ਦੀ ਮੇਰਾ ਖਿਆਲ ਹੈ ਹੋ ਗਈ ਵੀਡੀਓ ਕਾਫੀ ਲੰਬੀ। ਇੰਸ਼ਾਅੱਲਾ ਅਗਲੇ ਐਤਵਾਰ ਨੂੰ ਫਿਰ ਇੱਕ ਨਵਾਂ ਤਜਰਬਾ ਲੈ ਕੇ ਆਵਾਂਗੇ। ਅੱਲਾ ਹਾਫਿਜ਼।